ਥੋੜਾ ਖੁਸ਼ਨੁਮਾ ਮਾਹੌਲ ਬਣਾਓ, ਥੋੜਾ ਮਿਊਜ਼ੀਕਲ ਮਾਹੌਲ ਬਣਾਓ। ਤੁਸੀਂ ਆਦੇ ਲੜਨ ਲੱਗ ਗਏ, ਆਦੇ ਗੱਲਾਂ ਕਰਨ ਲੱਗ ਗਏ। ਲੜਿਆ ਮੈਂ ਹੀ ਨਹੀਂ ਜੀ, ਹੈਂ ਲੜਿਆ ਤੇ ਹੀ ਨਹੀਂ ਮੈਂ। ਕੋਸ਼ਿਸ਼ ਵੀ ਨਾ ਕਰੀ ਪੁੱਤਰ, ਤੈਨੂੰ ਸਫਲਤਾ ਨਹੀਂ ਪ੍ਰਾਪਤ ਹੋਣੀ ਇਹਦੇ 'ਚ ਕਦੀ ਨਹੀਂ ਜ਼ਿੰਦਗੀ 'ਚ ਜੀ। ਤੂੰ ਲੜ ਵੀ ਨਹੀਂ ਸਕਦਾ, ਤੂੰ ਸਿਰਫ ਲੋਕਾਂ ਕੋਲ ਸੁਣ ਸੁਣ ਕੇ ਨਾਂ ਰੱਖਿਆ ਜੋੜਾਂ ਦਾ। ਚਲੋ ਗੱਲ ਕਰ ਲੈਂਦੇ ਪਹਿਲੇ। ਹੈਲੋ ਹੈਲੋ ਹੈਲੋ, ਹਾਂਜੀ ਹਾਂਜੀ ਰਣਦੀਪ ਜੀ। ਲਵ ਯੂ ਕਿਤੇ ਗਈ ਆ, ਪਰ ਡਿਊਟੀ ਆਪਣੀ ਭੈਣ ਦੀ ਲਗਾ ਗਈ ਆ, ਲਵ ਯੂ 2 ਦੀ। ਹਾਂਜੀ ਹਾਂਜੀ, ਦੇਖੋ ਪਰਿਵਾਰ ਦੇ ਵਿੱਚੋਂ ਇਹਨਾਂ ਨੂੰ ਲੱਗਾ ਕਿ ਇਹ ਥਾਣਾ ਨਹੀਂ ਸ਼ਾਇਦ ਕੋਈ ਮੈਰਿਜ ਫੰਕਸ਼ਨ ਹੈ, ਜਿੱਥੇ ਇੱਕ ਪਰਿਵਾਰ ਦਾ ਸਦੱਸਿਆ ਨਹੀਂ ਚਾਹੇ ਤਾਂ ਦੂਜੇ ਨੂੰ ਕਹੋਗੇ ਚੱਲ ਤੂੰ ਸ਼ਗਨ ਦੇ ਆ, ਉਹ ਹਿਸਾਬ ਹੈ ਉਹਨਾਂ ਦਾ। ਫਟੀਆਂ ਬੋਰੀਆਂ ਦੀ ਬਣਾ ਲਈਏ ਇੱਕ ਡਰੈਸ, ਇਹਨੂੰ ਸ਼ੇਰਵਾਨੀ ਬਣਾ ਲਾ ਉਹਦੀ ਮੈਂ, ਜਾਂ ਕੱਟ ਵਾਲਾ ਕੋਟ ਪੈਂਟ ਬਣਵਾ ਦੇਣਾ ਬੋਰੀ ਦਾ। ਮਨੋਕਾਮਨਾ ਪੂਰੀ ਕਰ ਦੋ ਜੀ। ਵਾਹ ਜੀ ਵਾਹ, ਪੁੱਤਰ ਪਹਿਲਾਂ ਖੁਦ ਕਰ ਲੈਣਾ, ਮਨੋਕਾਮਨਾ ਤੇ ਆਪੇ ਪੂਰੀ ਹੋ ਜਾਣੀ ਹੈ। ਮੈਨੂੰ ਇਹ ਦੱਸੋ, ਇਹ ਤੁਹਾਨੂੰ ਮੈਂ ਸਹੀ ਦੱਸਾਂ, ਇਹਦੇ ਵਿੱਚ ਤੁਸੀਂ ਨਾ ਕੋਈ ਵੀ ਇੰਨਾ ਸੋਚਿਆ ਕਰੋ ਕਿ ਇਹਦੀ ਡਰੈਸ ਇੱਦਾਂ। ਬੇਸਿਕਲੀ ਇਹ ਡਰੈਸ ਅਸੀਂ ਇਹਦੀ ਸਹੂਲਤ ਲਈ ਬਣਾਈ ਆ। ਦੇਖੋ ਕੋਟ ਪੈਂਟ ਨੇ ਪਾ ਲਿਆ, ਜੇ ਕੋਟ ਪੈਂਟ ਪਾ ਲਿਆ, ਸ਼ਰਟ ਪਾ ਲਈ, ਸਭ ਕੁਛ ਪਾ ਲਿਆ, ਤੇ ਫਿਰ ਇਹਨੂੰ ਕੋਈ ਖੁਰਕ ਨਹੀਂ ਹੁੰਦੀ ਤਰੀਕੇ ਨਾਲ, ਫਿਰ ਕਿੱਥੇ ਸਾਰਾ ਕੁਛ ਲਾ ਕੇ ਖੁਰਕ ਕਰੇਗਾ। ਸੋ ਖੁੱਲਾ ਖੁੱਲਾ ਦਿੱਤਾ ਇਹਨੂੰ, ਇਹ 'ਚ ਖੁੱਲ੍ਹੇ 'ਚ ਖੁਰਕ ਕਰਦਾ ਰਹਿੰਦਾ। ਅੱਛਾ ਮੈਂ ਕਿਹੜੀ ਗੱਲ ਕਹੀ ਐਵੇਂ ਗਈ ਫਿਰ? ਅੱਛਾ ਕੀ ਕਹਿ ਸੀ ਐਂਡ ਤੇ? ਨਿਕਲ ਗਏ ਕਰ ਦੋ ਸ਼ੁਰੂ, ਸਾਨੂੰ ਪਤਾ ਹੁੰਦਾ। ਬਹੁਤ ਅੱਛੇ, ਕੀ ਬਣਾਇਆ ਕੀ ਅੱਜ? ਪਰਾਤ ਚ ਪਾ ਦਿਓ, ਕਿਉਂਕਿ ਇਹਨੇ ਪਰਾਤ ਦੇ ਵਿੱਚ ਬਹਿ ਕੇ ਖਾਣੇ ਹੁੰਦੇ, ਇਹਨੂੰ ਸਿਦਕ ਨਹੀਂ ਆਉਂਦਾ ਏਦਾਂ। ਮਤਲਬ ਦਾਲ ਦੇ ਨਾਲ ਸਲਾਦ ਵੀ ਹੋਣਾ ਚਾਹੀਦਾ। ਤਿੱਖੀ ਮੂਲੀ ਦੇਖੀ ਆ ਪੁੱਤਰ? ਦੇਖੀ ਆ ਜੀ। ਬਸ ਹੈਲੋ, ਸਪੇਨ ਦਾ ਕੋਣ ਤੁਸੀਂ? ਕੀ ਆ ਜੀ? ਸਪੇਨ ਮੈਂ ਕਿਹਾ ਕਦੋਂ ਆ ਰਹੇ ਹੋ? ਬਸ ਜਦੋਂ ਪੇਨ ਮੈਂ ਸਵੇਰੇ ਹੀ ਆ ਰਿਹਾ ਜਾਣਾ ਸੀ। ਜਦੋਂ ਤੁਹਾਡੇ ਮੈਨੂੰ ਜਵਾਬ ਦਿਓ ਫਿਰ। ਉਹ ਜਿਹੜਾ ਉਹ ਸੀ ਰੇਨ ਵਾਲਾ ਜਦੋਂ ਸਾਡੀ ਕੁੱਟੀ ਉੱਤੇ। ਅੱਛਾ, ਆ ਤੁਹਾਡਾ ਸਪੇਨ ਵਾਲੀ ਗੱਲ ਤੋਂ ਮੈਨੂੰ ਗੱਲ ਯਾਦ ਆ ਗਈ ਹੈ, ਇੱਕ ਦੋ ਲਾਈਨਾਂ ਯਾਦ ਆ ਗਈਆਂ, ਜੇ ਤੁਸੀਂ ਕਹਿੰਦੇ ਹੋ ਤੇ ਸੁਣਾ ਦਿੰਨੇ ਆ। ਹਾਂਜੀ ਸਰ, ਆ ਸਪੇਨ ਤੋਂ ਗੱਲ ਜੁੜੀ ਹੈ, ਮੈਂ ਉੱਥੋਂ ਸੁਣਾ ਰਿਹਾ। ਜਦੋਂ ਸਾਡੇ ਕੋਠੇ ਉੱਤਰ ਹੁੰਦੀ ਹੈ, ਸਪੇਨ ਨਹੀਂ ਆ ਜਾਂਦਾ ਬੜੀ ਪੇਨ ਹੁੰਦੀ ਹੈ। ਜਦੋਂ ਸਾਡੇ ਕੋਠੇ ਉੱਤਰ ਹੁੰਦੀ ਹੈ, ਸਪੇਨ ਨਹੀਂ ਆਇਆ ਜਾਂਦਾ ਬੜੀ ਪੇਨ ਹੁੰਦੀ ਹੈ। ਲਓ ਜੀ, ਮੈਨੂੰ ਲੱਗਦਾ ਤੁਹਾਨੂੰ ਤੁਹਾਡਾ ਜਵਾਬ ਮਿਲ ਗਿਆ ਹੋਣਾ। ਆਵਾਂਗੇ ਆਵਾਂਗੇ, ਜਿਸ ਦਿਨ ਮੇਰੇ ਕੋਲ 800 ਰੁਪਇਆ ਇਕੱਠਾ ਹੋਵੇ ਮੈਂ ਤੁਰ ਪੈਣਾ ਇੱਥੋਂ। ਮੇਰੀ ਤਾਂ ਅੱਧੀ ਟਿਕਟ ਲੱਗੂਗੀ, 400 ਹੀ ਬਣਾ। ਵਾਹ ਵਾਹ ਵਾਹ, ਤੇਰੀ ਅੱਧੀ ਟਿਕਟ ਨਹੀਂ, ਤੈਨੂੰ ਅੱਧੀ ਟਿਕਟ ਤੇ ਬਿਠਾ ਕੇ ਲੈ ਕੇ ਜਾਣਾ, ਉਹਦਾ ਜਹਾਜ਼ ਬਣਾ ਕੇ ਦਾਂਗਾ ਤੈਨੂੰ, ਨਾਲੇ ਚੁੰਝ ਚੁੱਪਦੀ ਰਹੇਗੀ ਤੇਰੇ, ਤੈਨੂੰ ਉੱਠਿਆ ਰਹੇਗਾ, ਫਲਾਈਟ ਲੰਬੀ ਹੁੰਦੀ ਹੈ।
ਹੈਲੋ ਚੰਗੀ ਤਰ੍ਹਾਂ ਕਲੀਅਰ ਸੁਣਾ ਦੋ ਸਾਨੂੰ ਇੱਕ ਵਾਰੀ ਗੱਲ ਰਿਕਾਰਡ ਨਹੀਂ ਬਣੀ ਨਹੀਂ ਗੱਲ ਤੇ ਕੰਮ ਦੀ ਗੱਲ ਤੇ ਨਾ ਆਵਾਜ਼ ਨਹੀਂ ਆਂਦੀ ਮੈਂ ਕਿਹਾ ਕੰਮ ਦੀ ਗੱਲ ਤੇ ਆਵਾਜ਼ ਨਹੀਂ ਆਂਦੀ ਨਹੀਂ ਆਵਾਜ਼ ਨਹੀਂ ਉਹਨਾਂ ਦੀ ਆਵਾਜ਼ ਸਾਫ ਨੀਂਦ ਸਾਫ ਹੋਣੀ ਚਾਹੀਦੀ ਹੈ ਬੇਟਾ ਆਵਾਜ਼ ਦੀ ਕੋਈ ਗੱਲ ਨਹੀਂ ਥੈਂਕ ਯੂ ਸੋ ਮਚ ਰਣਦੀਪ ਜੀ ਬਹੁਤ ਬਹੁਤ ਸ਼ੁਕਰੀਆ ਵੀਜ਼ੇ ਦੀ ਕੋਈ ਗੱਲ ਨਹੀਂ ਜੇ ਤੁਸੀਂ ਪੀਜ਼ਾ ਵੀ ਭੇਜ ਦੋਗੇ ਨਾ ਅਸੀਂ ਉਹ ਵੀ ਸਕੂਨ ਨਾਲ ਖਾਵਾਂਗੇ ਔਰ ਅਸੀਂ ਥੈਂਕਸ ਕਰਾਂਗੇ ਤੁਹਾਡਾ ਬਾਕੀ ਪਿਆਰ ਤੁਹਾਡਾ ਇੱਦਾਂ ਮਿਲਦਾ ਰਹਿਣਾ ਚਾਹੀਦਾ ਹਾਂਜੀ ਬਾਹਰ ਲੋਕਾਂ ਨੂੰ ਕੰਮ ਨੀ ਮਿਲਦਾ ਦਸ ਦਸ ਸਾਲ ਜਾ ਕੇ ਕਹਿਣਾ ਸੀ ਇੱਕ ਪੀਜ਼ੇ ਦੀ ਸ਼ੋਪ ਇੱਥੇ ਖੋਲ ਦੇ ਇੱਥੇ ਜਿੰਨੇ ਮਰਜ਼ੀ ਖਾ ਲੈਣੇ ਸੀ ਆਪਾਂ ਇੱਥੇ ਤੈਨੂੰ ਹਜ਼ਾਰ ਵਾਰੀ ਮੈਂ ਸਲਾਹ ਦਿੱਤੀ ਹੈ ਕਿ ਕੁਛ ਕੰਮ ਕਰ ਲੈ ਕੰਮ ਕਰ ਲੈ ਉਹ ਤੇਰੇ ਕੋਲ ਹੁੰਦਾ ਨੀ ਅਗਲਿਆਂ ਕੋਲੋਂ ਤੂੰ ਪੀਜ਼ੇ ਦੀ ਸ਼ੋਪ ਖਲੋ ਆ ਗਏ ਉਹ ਤੇ ਕੰਮ ਕਰਨਾ ਸੀ ਵਾਹ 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 ਸਰ ਲਵਾਈ ਤੇ ਸੀਗੀ ਪੀਜ਼ੇ ਦੇ ਪੈਣ ਵਾਲੇ ਸੜੇ ਹੋਏ ਮਸਾਲੇ ਵਰਗਾ ਮੂੰਹ ਆ ਤੇਰਾ ਐਸਾ ਤੂੰ ਲੱਗਾ ਮੈਨੂੰ ਖਵਾਉਣ ਪੀਜ਼ਾ ਚਲ ਮੈਂ ਤੈਨੂੰ ਥੋੜੀ ਦੇਰ ਪਹਿਲੇ ਕੀ ਕਿਹਾ ਅੱਛਾ ਮੈਨੂੰ ਗਾਣਾ ਗਾਣੀ ਓਏ ਅੱਜ ਫਰਾਈਡੇ ਅੱਜ ਮੇਰਾ ਦਿਮਾਗ ਨਾ ਖਰਾਬ ਕਰ ਕੁਛ ਸੁਣਾ ਮੈਨੂੰ ਕੋਈ ਅੱਛਾ ਜਿਹਾ ਕੋਈ ਮਿਊਜ਼ਿਕ ਦੇ ਨਾਲ ਤੁਹਾਨੂੰ ਪਤਾ ਨਾ ਮੈਂ ਸ਼ਾਂਤ ਹੁੰਦਾ ਮਿਊਜ਼ਿਕ ਮੋਨਿਕਾ ਮਾਈ ਡਾਰਲਿੰਗ ਦੁਨੀਆ ਮੇ ਉਹ ਬੁਰਸਾ ਵੀ ਉਹ ਪੁੱਤਰ ਪਰੇ ਹੋ ਜਾਓ ਇਹਦੇ ਲੱਗਣੇ ਵੀ 14-14 ਠੀਕ ਹੈ ਤੁਹਾਡੇ ਹਟ ਜਾਓ ਹਾਂ ਹਾਂ ਕਰਨ ਦਾ ਓਲਾ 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 ਚੈਤ ਤੇਰੇ ਰੋਲਾ ਤੂੰ ਪਰੀਆਂ ਤੋਂ ਸੋਹਣੀ ਪੁੱਤਰ ਜਿਹੜੀ ਤਾਰ ਤੈਨੂੰ ਤੰਗ ਕਰਦੀ ਹੈ ਅੰਦਰੋਂ ਮੇਰਾ ਇੱਕ ਦੋਸਤ ਆ ਡਾਕਟਰ ਉਹ ਕੋ ਕਢਵਾਉਂਦੇ ਅਸੀਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਉਹ ਕੌਣ ਆ ਤੂੰ ਆਈ ਐਮ ਰੌਕ ਸਟਾਰ ਪੂੰਡ ਖਾਨ ਪੂੰਡ ਖਾਨ ਯੈਸ ਲਓ ਜੀ ਦੇਖੋ ਕੈਸੇ ਕੈਸੇ ਰੌਕ ਸਟਾਰ ਆਉਣ ਲੱਗ ਗਏ ਆ ਜੀ ਪੂੰਡ ਖਾਨ ਸਾਹਿਬ ਸਰ ਮੈਂ ਇੱਕ ਗੱਲ ਤਾਂ ਮੈਂ ਵੀ ਨੋਟ ਕੀਤੀ ਅੱਜ ਕੱਲ੍ਹ ਕਿ ਅੱਜ ਕੱਲ੍ਹ ਮਿਊਜ਼ਿਕ ਦਾ ਜਿਹੜਾ ਟ੍ਰੈਂਡ ਹੈ ਨਾ ਬਹੁਤ ਚੇਂਜ ਹੋ ਗਿਆ ਮਤਲਬ ਅਲੱਗ ਅਲੱਗ ਇੱਦਾਂ ਦੇ ਰੌਕ ਸਟਾਰ ਆਉਣ ਲੱਗ ਗਏ ਹਰ ਕੋਈ ਸਿੰਗਰ ਬਣ ਲੱਗ ਗਿਆ ਨਾ ਤੁਹਾਨੂੰ ਰੌਕ ਸਟਾਰ ਜੇ ਤੁਸੀਂ ਹੈਗੇ ਨਾ ਮਿਲ ਲੱਗਦਾ ਤੁਹਾਨੂੰ ਪੱਕਾ ਸਟੇਜ ਤੇ ਰੌਕ ਹੀ ਪੈਂਦੇ ਹੋਣੇ ਸਿੱਧੇ ਮੈਂ ਤਾਂ ਬੜਾ ਐਂਡ ਕਰਾਣਾ ਜੀ ਐਂਡ ਕਰਾਣਾ ਹਾਂ ਤੇ ਜਦੋਂ ਤੁਸੀਂ ਮੈਨੂੰ ਗੂਗਲ ਤੇ ਸਰਚ ਮਾਰੋਗੇ ਐਂਡ ਤੇ ਮੇਰੀ ਫੋਟੋ ਪਈ ਹੁੰਦੀ ਆ ਮਤਲਬ ਸਭ ਤੋਂ ਐਂਡ ਤੇ ਗੱਲਬਾਤ ਐਂਡ ਕਰਾ ਲੈਣੀ ਤੇ ਹੋਣੀ ਐਨੀ ਸੋਹਣੀ ਫੋਟੋ ਕੋਈ ਲਗਾਉਂਦਾ ਨਹੀਂ ਨਾ ਉੱਪਰ ਅੱਛਾ ਮੈਨੂੰ ਇਹ ਦੱਸੋ ਕਿ ਲਾਈਵ ਸ਼ੋਅ ਤੇ ਵੀ ਐਂਡ ਕਰਾ ਦਿੰਦੇ ਹੋ ਮੈਂ ਕਹਾਂ ਜੀ ਪੂਰਾ ਐਂਡ ਕਰਾ ਦਈਦਾ ਐਂਡ ਜੀ ਮੂੰਹ ਨਾਲ ਦਰੀ ਖਿੱਚ ਲੈਣੇ ਹੋ ਤੁਸੀਂ ਕਿਸ ਤਰ੍ਹਾਂ ਐਂਡ ਕਰਾਉਂਦੇ ਹੋ ਜਿਹੜਾ ਲੋਕ ਘਰ ਨੂੰ ਚਲੇ ਐਂਡ ਤੇ ਜਾਈਦਾ ਅੱਛਾ ਤੁਸੀਂ ਵੀ ਐਂਡ ਤੇ ਜਾਂਦੇ ਹੋ ਹਾਂਜੀ ਲੈ ਵੀ ਹਰ ਐਂਡ ਕਰਾਈਦਾ ਅੱਛਾ ਸੌਰੀ ਸਰ ਮੈਂ ਤੁਹਾਨੂੰ ਇੱਕ ਮਾੜਾ ਜਿਹਾ ਦੱਸਣਾ ਹੀ ਆਪਣਾ ਇਹ ਜਿਹੜੀ ਸਾਡੇ ਮੁਲਾਜ਼ਮ ਨੇ ਇਹ ਵੀ ਅੱਛਾ ਗਾਉਂਦੇ ਨੇ ਓ ਮਾਈ ਗੋਡ ਤੇ ਠੀਕ ਆ ਸਤਿ ਸ੍ਰੀ ਅਕਾਲ ਉਹ ਇੱਕ ਮਿੰਟ ਮਾਰਾ ਤੁਸੀਂ ਬੜੇ ਤੱਤੇ ਆਏ ਹੋ ਕਿ ਡੀਜ਼ਲ ਪੀ ਲਿਆ ਕਿਤੇ ਜਾਣਾ ਮਤਲਬ ਕਾਲੀ ਤੁਹਾਨੂੰ ਨਹੀਂ ਡੀਜ਼ਲ ਠੰਡਾ ਹੁੰਦਾ ਅੱਛਾ ਪੈਟਰੋਲ ਪੀਤਾ ਇਹਦਾ ਆਹੋ ਤੇ ਕੀ ਪਾ ਕੇ ਪੀਤਾ ਇਹ ਵਿੱਚ ਹਰੀਆਂ ਮਿਰਚਾਂ ਨਹੀਂ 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 ਤੁਹਾਡੀ ਸ਼ਕਲ ਦੇਖ ਕੇ ਲੱਗ ਰਿਹਾ ਲੁੱਕ ਪੀਤੀ ਹੈ ਨਾਲ ਲੁੱਕ ਵੀ ਦਿਆ ਹਮ ਗਾਲੇ ਹੈ ਤੋ ਕਿਆ ਹੁਆ ਦਿਲ ਵਾਲੇ ਹੈ ਹਾਲੇ ਹੈ ਤੋ ਕਿਆ ਹੁਆ ਯਾਰ ਪਰਫਾਰਮਰ ਅੱਛਾ ਹੈ ਵਾਹ ਵਾਹ ਹਮ ਤੇਰੇ ਦਰ ਦਰ ਚਾਹਨ ਵਾਲੇ ਹੈ ਤੇਰੇ ਹੈ ਤੋ ਕਿਆ ਹੁਆ ਹਾਲੇ ਹੈ ਕਿਆ ਬਾਤ ਹੈ ਜੀ ਕਿਆ ਬਾਤ ਹੈ ਮਤਲਬ ਮੈਨੂੰ ਆਈ ਲਾਈਕ ਕਰ ਸਕਦਾ ਹੀ ਮੈਂ ਪਰ ਨਹੀਂ ਬਣ ਨਹੀਂ ਰਿਹਾ ਹਜੇ ਥੋੜਾ ਜਿਹਾ ਕਰਦੇ ਇਫ ਯੂ ਡੋਨਟ ਮਾਈਂਡ ਤੁਸੀਂ ਨਹੀਂ ਨਹੀਂ ਬਾਹਰ ਚੱਲ ਜਾਓਗੇ ਦਫਾ ਹੋ ਜਾਓਗੇ ਇੱਥੋਂ